ਉਹੀ ਡੇ ਸ਼ਡਿਊਲ ਹੈ ਤੇ ਉਹੀ ਸੇਮ ਰੂਲ ਹੈ, ਉਹੀ ਆ ਸੁਭਾਅ ਨਹੀਂ ਉਹ ਚੇਂਜ ਕੀਤਾ ਫੇਮ ਨੇ। ਕਾਉਂਟਿੰਗਾਂ 'ਚ ਵੈਰੀ ਵਧੇ ਕੇਸ, ਕੁਝ ਜੈਰੀ ਵਧੇ ਰੋਜ਼ ਇਨਕੁਆਇਰੀ ਵਧੇ ਨਿਊਜ਼ਾਂ ਵਿੱਚ ਨੇਮ ਨੇ। ਉਵੇਂ ਪਿੱਛੇ ਹੂਟਰ ਦਿਮਾਗ ਕੰਪਿਊਟਰ ਜੱਟ ਵੈਰੀ ਵਾਲੀ ਸ਼ੂਟਰ ਤੇ ਅਲੜਾ ਲਈ ਥੀਪ। ਭਾਵੇਂ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ। ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ। ਸਾਡੇ ਉਹੀ ਸੇਮ ਬੀਫ ਨੇ, ਸਾਡੇ ਉਹੀ ਸੇਮ ਬੀਫ ਨੇ। ਕੰਮ ਵੱਡੇ ਗੱਲਾਂ ਛੋਟੀ ਹਲੇ ਵੀ ਸਿਰੇ ਵਿੱਚ ਪਰਦੇਸਾਂ ਵਾਲੀ ਟੋਪੀ। ਮੁੰਡੇ ਅਮੀਰ ਹੋ ਗਏ ਮੇਰੀ ਰੀਸਾਂ ਲਾ, ਪਰ ਰੈਪ ਗੇਮ ਦਾ ਹਲੇ ਵੀ ਮੇਰੇ ਮੋਢਿਆਂ ਤੇ ਭਾਰ। ਪਰ ਮੇਰੇ ਮਨ ਚ ਨੀ ਗੱਲ ਖੋਟੀ, ਮੇਰੀ ਦੁਆ ਬਈ ਸਾਰੇ ਬਹਿ ਕੇ ਖਾਣ ਰੋਟੀ। ਹੁਣ ਮੇਰੀ ਜ਼ਿੰਦਗੀ ਚ ਹੋਰ ਸਿਲਸਿਲੇ ਬਥੇਰੇ, ਰੈਪ ਗੇਮ ਹੁਣ ਮੇਰੇ ਅੱਗੇ ਗੱਲ ਛੋਟੀ। ਉਹ ਵੀ ਦੌਰ ਸੀ ਜਦੋਂ ਮੈਂ ਛੱਡਿਆ ਪਿਸ਼ੌਰ, ਫਿਰ ਕੈਲੀਫੋਰਨੀਆ ਦੀ ਗਲੀਆਂ ਚ ਕੱਢੀ ਮੈਂ ਡੋਰ। ਪਰ ਹੁਣ ਵੀ ਮੂਸੇ ਤੋਂ ਲਾਹੌਰ ਸਾਡੇ ਉਹੀ ਸੇਮ ਬੀਫ ਨੇ। ਹੁਣ ਮੌਤ ਕਿਵੇਂ ਲੁੱਟੇ ਨਾ ਕਮਾਇਆ ਜਿਹੜਾ ਜ਼ਮੀਨ ਤੇ। ਹੁਣ ਇੰਡਸਟਰੀ ਰਿਸਪੈਕਟ ਕਰੇ ਨਾਜ਼ ਮੈਨੂੰ ਮੇਰੀ ਟੀਮ ਤੇ। ਪਰ ਕਦੇ ਕਦੇ ਅਜੇ ਵੀ ਨਹੀਂ ਆਂਦਾ ਮੈਨੂੰ ਆਪ ਤੇ ਯਕੀਨ ਕਿ ਮੈਂ ਜਦੋਂ ਦੀ ਦਿਨਾਲੀ ਕੱਢੀ ਇੰਡਸਟਰੀ ਨੂੰ ਗਾਲੀ ਕੱਢੀ। ਉਸ ਦਿਨ ਦੀ ਕਮਾਈ ਮੋਟੀ ਮੇਰੀ ਸੈਕਟਰ ਚੋਂ